بسم الله الرحمن الرحيم بنبيين البيين برسولين مدنين بأخيه يسل الله مصمع بيلين وبنوها بطولين من ولدتها والصفتها والرسولين هما ونجل زكيما بسجا وديوا بالباكري والصادق حقا وبموسى ورزا وتقيا ونقيا وبذل اسكري والحجات للحق الذي يزرب مصائف بحكم عزليا بتكبر بقبولين عاصم رب ادوانا بعليا بعليا بعلي يا صاحب زمان ادركنا بحق دم الله فضل الشهداء اللهم صل على محمد وآل محمد صلوات نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری صلوات بابا زمان اللہم صلی اللہ علیہ وسلم محمد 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 کائنات خالق تو آجا ٹھو رہا ہے منظور فرماوے بانیان دا ستے ماتم اچھایا اپنی بارگاہ اچھ قبول فرماوے ہر مومن موالیوں مل ہر تکلیف پریشان کو محفوظ فرماوے دینا دینا مومنا میرے ذمے دعائیں لائی ہوئی ہیں امام حسین دے صدقے اپنی بارگاہ چ منظور فرماوے میں حقیر دی نوکری اپنی بارگاہ چ قبول فرماوے ساری پہلی تے آخری بہت بڑی دعا ہے اس میرے بارے میں امام زمانہ دا دل زبان فرماوے جی اللہ پاک رسالت کا ثمر لگتا ہے زندگی دراز ہو جاتی ہے یہ عالم پاک رسالت کا ثمر لگتا ہے آل عمران کے گلشن کا شجر لگتا ہے بسم اللہ سلامت رہو بھائی سلامت رہو بسم اللہ کرام بسم اللہ بابا جی یہ عالم پاک رسالت کا ثمر لگتا ہے آل عمران کے گلشن کا شجر لگتا ہے اس کی عظمت میں زمانے کو بتاؤں کیسے باوضو ہو کے بھی چھوتے ہوئے ڈر لگتا ہے سلامت رہو بھائی سلامت رہو دنیا مولا حسین صلی اللہ علیہ وسلم ایک با وفا نے مار کے پانی کو ٹھوک رہے ہیں ایک با وفا نے مار کے پانی کو ٹھوک رہے ہیں دریا کو خود ہی پیاس کا عادی بنا دیا بسم اللہ کرم ایک با وفا نے مار کے پانی کو ٹھوک رہے ہیں دریا کو خود ہی پیاس کا عادی بنا دیا پانی طواف قبر کا کرنے لگا ایاز عباس نے فورات کو بھی حاجی بنا دیا سلامت رہو سلامت رہو زندگی ہوئے حیدری میری حیات میں ہر وقت چین رہتا ہے میری حیات میں ہر وقت چین رہتا ہے میں دین اس پہ ہوں مجھ پہ دین رہتا ہے وعدہ یدید مجھ سے بیعت طلب نہیں کرتا اسے پتا ہے کہ مجھ میں حسین رہتا ہے سلامت مولا حسین تو سلامت رہتا ہے سخی بادشاہ تو نانگلا من سلوات وعوازی بلند سلامت اعوذ باللہ من الشیطان الرجیم بسم اللہ الرحمن الرحیم الحمدللہ
As-salātu wa-s-salāmu ala ashrafil anbiyā wal-mursalīn as-salvā. Stand up, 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 st
ਉਲਾਦੇ ਸਾਰਾ ਰੋਂਦੇ ਘਰ ਦੇ ਵਿੱਚ ਮਕਦੂਲ ਨੂੰ ਕਰਕੇ ਹੱਥ ਬਣ
ਕੇ ਮਿਹਨਤ ਕਰੇ ਨਾ ਪੁੱਤਰਾਂ ਨਾਲੋਂ ਢੇਰ ਕਦਰ ਧੀ ਦੀ ਕਰੇ ਧੀ ਦੀ ਕਦਰ ਵੇਖਣੀ ਹੈ ਤਾਂ ਹੁਣ ਜੇ ਅਸਾਂ ਘਰ ਮੰਨੇ ਪੁੱਤ ਨੂੰ ਛਿਣਾ ਕਿਵੇਂ ਜੇਡਾ ਸ਼ਰੀਫ ਹੋਸੀ ਉਸੇ ਨਾਲ ਵੇਖ ਜਦੋਂ ਧੀ ਨੂੰ ਛਿਣਾ ਪੈਸੇ ਸਰਜ ਕਰ ਕੇ ਅਕਸੀ ਮੈਨੂੰ ਜੋ ਜੁੜਦਾ ਦੇਣਾ ਮੈਂ ਤੇਰੇ ਘਰ ਜੋ ਕਰਨਾ ਤੈਨੂੰ ਹੁਸੈਨ ਦਰਵਾਜ਼ੇ ਤੇ ਖੜੋ ਕੇ ਆਪਣੀ ਧੀ ਦਾ ਟੂਣਾ ਵੇਖੇ ਜੇ ਤਾਈ ਤੇਰਾ ਦਰਵਾਜ਼ਾ ਨਜ਼ਰ ਸੀ ਕੰਨ ਨਾ ਕਰੇ ਸੀ ਦੁਆ ਦੇ ਹੱਥ ਉਠਾ ਕੇ ਅਕਸੀ ਸਭਾ ਮੈਂ ਤਾਂ ਤੁਰੀ ਵੇ ਨਹੀਂ ਸ਼ਾਲਾ ਪੁੱਤਰਾ ਨਾਲ ਵਿਸਰਾ ਦਰਵਾਜ਼ਾ ਨਜ਼ਰ ਕੰਢ ਨਾ ਕਰਿਆ ਸੀ ਦੁਆ ਦੇ ਹੱਥ ਜਾ ਕੇ ਅਕਸੀ ਬਾਬਾ ਮੈਂ ਤਾਂ ਤੁਰੀ ਵੇ ਨਹੀਂ ਸ਼ਾਲਾ ਪੁੱਤਰ ਨਾਲ ਵਸਦਾ ਤੇਰੀ ਜ਼ਿੰਦਗੀ ਦਰਾਜ਼ ਹੋਵੇ ਕਦਾਈਓ ਤੇ ਕੁਲ ਪੁੱਛੇ ਤੇਰੀ ਧੀ ਦੀ ਕਬਰ ਕਿੱਥੇ ਮੈਨੂੰ ਅਜਮਤ ਹੁਸੈਨ ਦੀ ਕਸਮ ਮੁੱਦਤ ਤੋਂ ਬਾਅਦ ਪੁੱਛੇ ਤੈਨੂੰ ਧੀ ਦੀ ਕਬਰ ਵੀ ਖੈਸੀ ਐਡਾ ਗਰੀਬ ਦਾ ਧੀ ਦੀ ਕਬਰ ਵੀ ਖੈਂਦਾ ਕਦਾਈ ਰੋਜ਼ ਰਸੂਲ ਤੇ ਬੰਨੇ ਯਾਲੀ ਅਜਦ ਬਿਆ ਕੇ ਆਖੇ ਆਪ ਤਾਂ ਸੋਹਣਾ ਵਸਦਾ ਪਈਏ ਤੇਰੀ ਧੀ ਦੀ ਕਬਰ ਕਿੱਥੇ ਮੁਸਲਮਾਨ ਮਰੇ ਮੇਰੇ ਕਬਰ ਜੁਆ ਦਰਿਆ ਨਾ ਮਾਰੋ ਮੇਰੀ ਹਿਕਾਬ ਤੋਲੇ ਮੇਰੀ ਇਹ ਵੀ ਗਰੀਬ ਥੀ ਜਦਾ ਦੁਨੀਆ ਤੇ ਫਿਰਾ ਕੋਈ ਹੁਸੈਨ ਦੀ ਮਾਂ ਤੋਂ ਜਦ ਪੁੱਛਾ ਕਬੂਲ ਫਰਮਾਵੇ ਜਿਹਦੀ ਮਖਸੂਸੀ ਮਨਾਈ ਸਰ ਜਾਓ ਦਵੈਂ ਸੁਣਾਵਾ ਨਜਫ ਵਿੱਚ ਆਵਾਜ਼ ਆਉਂਦੀ ਹੈ ਰਸੂਲ ਇਸ ਗੱਲ ਕੀਤਾ ਤੇਰੀ ਇੱਕ ਧੀ ਆਈ ਮੇਰੀਆਂ ਤਰਾਇਆ ਰੋਈ ਦੀ ਗੱਲ ਤੇਰੀ ਭਾਵੇਂ ਇੱਕ ਆਈ ਕਬਰ ਤੇਰੇ ਚਿਹਰੇ ਤੇ ਮੇਰੀਆਂ ਤਰਾਇਆ ਰੋਲ ਗਈਆਂ ਉਹ ਕਬਰ ਨਾਲ ਕਬਰਾਂ ਨਹੀਂ ਦਲੀਆਂ ਕਾਈ ਸ਼ਾਮ ਸੁੱਤੀਆਂ ਕਾਈ ਲਾਹੌਰ ਵਾਲ ਜਿਤਨੀਆਂ ਰੁਲੀਆਂ ਜਿੱਦਾਂ ਕਬਰਾਂ ਚ ਗਈਆਂ ਉਹਨਾਂ ਨੇ ਹੱਥ ਆਜ਼ਾਦ ਜਿੱਦਾਂ ਮੇਰੀ ਕਬਰ ਚ ਗਈਆਂ ਹਰ ਬੰਦੇ ਦੀ ਆਪੋ ਨਾਮ ਹਰ ਬੰਦਾ ਵੇਖ ਕੇ ਮੇਰਾ ਬੇਚਾ
ਬਾਬਾ ਜੀ ਉਹ ਟਾਈਮ ਆਏ ਜਿਸ ਲਈ ਇਮਾਮ ਆਪਣੇ ਵਿਹੜੇ ਤੋਂ ਵਧੀਆਂ ਹੈ ਕਹਿਲ ਧੀਆਂ ਦਾ ਮੱਥਾ ਚੁੰਮਦੀਆਂ ਹੈ ਕਹਿਲ ਪੁੱਤਰਾਂ ਦੇ ਚਿਹਰੇ ਤੇ ਬੋਸੇ ਦੇਦੀਆਂ ਰੋ ਰੋ ਕੇ ਆਦਿਆਂ ਜਾਗੋ ਬਾਬਾ ਲਾਲੇ ਦਾ ਮਹਿਮਾਨ ਹੈ ਮੈਨੂੰ ਹੁਸੈਨ ਦੀ ਅਜ਼ਮਤ ਦੀ ਕਸਮ ਹੈ ਮਸਜਿਦ ਚ ਆਪ ਚਰਾਗ ਵਧਜ ਲੈਂਦਾ ਹੈ ਕੋਈ ਏਡਾ ਲਜਪਾਲ ਹੈ ਆਪਣੇ ਦੁਸ਼ਮਣ ਨੂੰ ਜਗਾ ਕੇ ਆਦਾ ਉੱਠ ਜਾਗ ਤੂੰ ਆਪਣਾ ਕੰਮ ਕਰ ਮੈਂ ਆਪਣਾ ਕਰਾਂਦਾ ਅੱਲਾ ਜਾਣਦਾ ਹੈ ਜ਼ਾਲਮ ਉੱਠਿਆ ਹੈ ਇਮਾਮ ਗੁਲਦਸਤਾ ਜ਼ਾਨ ਤਾਂ ਸਵਾਰ ਹੋਇਆ ਹੈ ਅੱਲਾਹੁ ਅਕਬਰ ਤੇਰੇ ਨਾਈ ਮੁਕੀ ਪੂਰੀ ਕਾਇਨਾਤ ਸੁਣੀਏ ਜਿਵੇਂ ਅਲੀ ਦੀਆਂ ਧੀਆਂ ਸੁਣਿਆ ਇਹਨ ਕਹਿ ਨਹੀਂ ਸੁਣਿਆ ਕਲਸੂਮ ਵੱਡੀ ਭੈਣ ਦੇ ਗੱਲ ਚ ਮਾਈ ਪਾ ਕੇ ਆਦੀ ਆਈ ਮੁਸੱਲਾ ਛੋੜ ਕੁਰਾਨ ਬੰਦ ਕਰ ਬਾਬੇ ਦੀ ਅਜ਼ਾਨ ਸੁਣ ਅੱਜ ਅਜ਼ਾਨ ਚੀਜ਼ ਨਾ ਦਰਦ ਹੈ ਮੇਰਾ ਦਿਲ ਦੈ ਮੈਂ ਸੱਚ ਵਾਲ ਖੋਲਾ ਮੈਂ ਤੇਰੇ ਗੱਲ ਚ ਮਾਈ ਕਬ ਹਰ ਧੀਆਂ ਸੁਣਿਆ ਇਹਨ ਕਹੇ ਨੇ ਸੁਣਿਆ ਮੈਨੂੰ ਅਜ਼ਮਤ ਹੁਸੈਨ ਦੀ ਕਸਮ ਹੈ ਨਾ ਹਸਨ ਦੇ ਦਰਵਾਜ਼ੇ ਤੇ ਆਈਆਂ ਨਾ ਹੁਸੈਨ ਦੇ ਦਰਵਾਜ਼ੇ ਤੇ ਆਈਆਂ ਟੁੱਟੇ ਹੋਇਆ ਗਾਜ਼ੀ ਦੇ ਦਰਵਾਜ਼ੇ ਤੇ ਆਈਆਂ ਅਕਲ ਮਾਰ ਕੇ ਆਦੀਆਂ ਉਮਰ ਬਣੀ ਤੇ ਚੜ ਜਾਂਦੀ ਹੈ ਸਯਤੀਮ ਭਈਆ ਦੁਨੀਆ ਤੋਂ ਟੁਰਨਾ ਇਹਨਾਂ ਦਾ ਕੋਈ ਨਾ ਕੋਈ ਜਨਾਜ਼ਾ ਚਾਹਣ ਵਾਲਾ ਤੂੰ ਮੇਰਾ ਏਡਾ ਗਰੀਬ ਪੁੱਤਰੇ ਜਿਹਦਾ ਜਨਾਜ਼ਾ ਹੀ ਕਹੇ ਨਹੀਂ ਚਾਹਣ ਅੱਜਾਂ ਦਰਵਾਜ਼ੇ ਤੋਂ ਦੂਰ ਆਈ ਪੁੱਤਰ ਚਾ ਕੇ ਪਿਓ ਨੂੰ ਘਰ ਜਾਣਾ ਹਰ ਮਰਦ ਮਸਤੂਰ ਅਲੀ ਤੇ ਆ ਕੇ ਜਾਣਾ ਇੱਕ ਨਹੀਂ ਆਈ ਤਾਂ ਅਲੀ ਦੀ ਧੀ ਨਹੀਂ ਆਈ ਅੱਲਾ ਜਾਣਦਾ ਚੀਜ਼ਾ ਚੁੱਦੀ ਅੰਦਰ ਆਵੇ ਤਾਂ ਦਰਵਾਜ਼ੇ ਨਾਲ ਲੱਗ ਕਰਾਉਂਦੀ ਖਲੀ ਦੇ ਬੀਬੀ ਆਦੀ ਇੱਥੇ ਪਿਓ ਨੂੰ ਨਹੀਂ ਰੋਵਣਾ ਮਿਲਣਾ ਕੋਈ ਨਾ ਆਈਏ ਰੋ ਕੇ ਆਦੀ ਤੇਰੀ ਇੰਤਜ਼ਾਰ ਖਲੀ ਕਰਦੀਆਂ ਮੈਨੂੰ ਦੱਸਾਂ ਧੀਆਂ ਪਿਓ ਨਾਲ ਬੁਲੈਂਦੀਆਂ ਕਿਵੇਂ ਮੈਂ ਬਿਸਮਿਲਾ ਕਰਾਂ ਅੱਜ ਤਾਂ ਪਿਓ ਨਾਲ ਨਹੀਂ ਬੁਲੰਦੀ ਅੱਲਾ ਜਾਂਦਾ ਸ਼ਰਾਬੀਆਂ ਨਾਲ ਕਿਵੇਂ ਬੁਲੰਦੀ
ਦੂਜਾ ਮੇਰਾ ਖੁਤਬਾ ਰਹਿ ਗਿਆ ਅਕਬਰ ਦਾ ਬਾਬਾ ਰੋ ਗਿਆ ਤਾ ਬਾਬਾ ਰੋ ਨਹੀਂ ਸਦਾ ਮੈਂ ਦੱਸਾਂ ਅਲੀ ਇਮਾਮ ਰੋ ਗਿਆ ਦਾ ਬਚਣਾ ਸਦਾ ਮਸਜਿਦ ਚ ਨਹੀਂ ਦੇਣਾ ਸਜਦਾ ਕਰਬਲਾ ਦੀ ਗਰਮ ਰੇਤ ਦੇਣਾ ਸ਼ਬੀਰ ਰੋ ਗਿਆ ਦਾ ਬਾਬਾ ਰੋ ਨਹੀਂ ਤੇਰਾ ਸਜਦਾ ਤੱਤੀ ਰੇਤ ਹੀ ਦੱਸਾਂ ਸਰ ਮੈਂ ਰੱਖਸਾਂ ਚਾਵਣ ਵਾਲਾ ਕੋਈ ਹੋਰ ਬਾਬਾ ਸਜਦਾ ਨੌ ਕਦਮਾਂ ਤੇ ਮੇਰੀ ਧੀਓ ਸੀ ਸੱਤਰ ਕਦਮ ਤੇ ਮੇਰੀ ਭੈਣੋ ਸੀ ਲੇਕਿਨ ਮਿੰਨਤ ਕਰੇਗਾ ਮੈਂ ਸਜਦਾ ਦੇਵਾਂ ਮੇਰਾ ਸਜਦਾ ਵੇਖਣ ਜ਼ਰੂਰ ਅਲੀ ਰੋ ਗਿਆ ਤਾਂ ਸ਼ਬੀਰ ਮੈਂ ਇਕੱਲਾ ਨਹੀਂ ਆਉਣਾ ਤੇਰੀ ਮਾਈ ਨਾਲ ਸੀ ਤੇਰਾ ਮੈਂ ਬਹਿਣਾ ਮੇਰੇ ਨਾਲ ਕਦੇ ਨਾ ਬੋਲੀ ਖੁਤਬਾ ਕਿਵੇਂ ਪੜ੍ਹ ਰੋ ਗਿਆ ਦੀ ਬਾਬਾ ਤੂੰ ਦੁਆ ਚੱਕਰ ਮੈਂ ਖੁਤਬਾ ਪੜਸਾਂ ਸੈਯਦ ਰੋ ਗਿਆ ਦਾ ਖੁਤਬਾ ਪੜ੍ਹਨਾ ਘਰ ਚ ਨਹੀਂ ਪੜ੍ਹਨਾ ਬਾਜ਼ਾਰ ਚ ਪੜ੍ਹਨਾ ਮੇਰੀ ਸ਼ਾਮੀ ਨੂੰ ਪਤਾ ਹੀ ਨਾ ਲੱਗ ਸੀ ਅਲੀ ਪਿਆ ਪੜਦਾ ਯਾ ਉਹਦੀ ਧੀ ਬਈ ਭਾਈ ਜਾਨ ਯਾ ਤਵੱਜਾ ਹੀ ਮੋਲੀ ਸਾਹਿਬ ਜਦਾਂ ਮੇਰੀ ਸੈਨ ਦਰਬਾਰ ਚ ਆਈਏ ਕਹਿਲ ਦੀਵਾਰਾਂ ਤੋਂ ਦੇਖਦੀ ਆਈ ਕਹਿਲ ਦਰਵਾਜ਼ੇ ਤੋਂ ਦੇਖਦੀ ਆਈ ਸੱਚਾ ਦਿਲ ਤਵੱਜ ਗਈ ਰੋ ਗਿਆ ਦੇ ਪੁੱਪੀਆਂ ਚ ਪਾਸ ਕਿਉਂ ਦੇਦੀ ਰੋ ਗਿਆ ਦੀ ਖੜੀਏ ਤੇਰੇ ਦਾਦੇ ਦਵਾਦ ਹਸਨ ਮੇਰੇ ਕਰੀਬ ਹਸਨ ਕਰੀਬ ਆਇਆ ਰੋ ਗਿਆ ਦੇ ਮੇਰੇ ਪੁੱਤਰਾਂ ਦੀ ਪਾਰਾ ਤੋਂ ਵੀ ਮੇਰੀਆਂ ਧੀਆਂ ਦੀ ਪਾਰਾ ਤੋਂ ਵੀ ਅੱਲਾ ਜਾਣਦਾ ਜਸਲ ਪਾਰਤਾਂ ਦੇ ਲਈ ਅਸਮਾਤ ਪਰਮਾਂਦੇ ਕਿੱਧਰ ਗਈਏ ਮੇਰੀ ਸ਼ਾਮ ਦੀ ਮਲਕਾ ਦੀ ਆਦੀਏ ਬਾਬਾ ਕੋਲ ਖਲੀਆਂ ਸੈਦਾਂ ਦਾ ਹੱਥ ਵਧਾ ਆਲੀ ਹੱਥ ਵਧਾਇਆ ਇਹ ਸ਼ਬੀਰ ਦਾ ਹੱਥ ਨਾ ਕੇ ਮਾਂ ਪਾ ਕੇ ਮਾਂ ਨੇ ਆਪਣੀ ਧੀ ਦੇ ਹੱਥ ਦਿੱਤਾ ਮੇਰੀ ਸੈਨ ਦੇ ਗਿਆ ਦੀ ਬਾਬਾ ਮੈਣਾ ਦੀਆਂ ਪਰਦਾਂ ਬਿਰਾਵਾਂ ਨਿਵੀਂਦੀਆਂ ਤੂੰ ਬਿਰਾਵਾਂ ਦੀਆਂ ਪਰਦਾਂ ਮੈਨੂੰ ਦੇਵੇ ਸੈਦ ਰੋ ਗਿਆ ਦਾ ਮੈਂ ਮਾਂ ਮਾਂ ਮੈਂ ਜਾਣਾ ਕਰਬਲਾ ਚ ਹੁਸੈਨ ਦੀਨ ਬਚਾਉਣਾ ਹੈ ਤੇ ਸ਼ਾਮ ਚ ਹੁਸੈਨ ਬਚਾਉਣਾ ਰੋ ਗਿਆ ਦੀ ਬਾਬਾ ਰੋ
ਨਹੀਂ ਸ਼ਾਮ ਚੂਤ ਬਲ ਸਾਣ ਬਹਿਣੋ ਸੀ ਬਿਰਾ ਬਿਰਾ ਮੇਰਾ ਗਾਜ਼ੀ ਕਿਨ ਗਿਆ ਉਮਰ ਮਨੀ ਰੋ ਗਿਆ ਦੇ ਸਰਦਾਰ ਉਹ ਦਰਵਾਜ਼ੇ ਤੇ ਰੋਂਦਾ ਖੜਾ ਹੈ ਅੰਦਰ ਕਿਉਂ ਨਹੀਂ ਆਇਆ ਨੌਕਰ ਦੇ ਪੁੱਤਰੇ ਤੇਰੀਆਂ ਧੀਆਂ ਦੇ ਵਾਲ ਖੁੱਲੇ ਸ਼ਬੀਰ ਮਨ ਗਾਜ਼ੀ ਨੂੰ ਬੁਲਾ ਅੱਲਾ ਜਾਣਦਾ ਸ਼ਬੀਰ ਦਰਵਾਜ਼ੇ ਤੇ ਆਵੇ ਅੱਬਾਸ ਦੀਵਾਰ ਨਾਲ ਮੱਥਾ ਲਾਇ ਖੜਾ ਰੋ ਗਿਆ ਤਖੜਾ ਲੜਨ ਤੋਂ ਨਹਰ ਦੇ ਦੇ ਮੇਰਾ ਚੋਲ ਕਿਉਂ ਸਿੱਧੇ ਅੱਲਾ ਜਾਣਦਾ ਸ਼ਬੀਰ ਰੋ ਗਿਆ ਤਾਂ ਜਲਦੀ ਆ ਜ਼ਖਮੀ ਬਾਬਾ ਲਾਲੇ ਦਾ ਮਹਿਮਾਨ ਤੇਰੀਆਂ ਨਹੀਂ ਦੀਵਾਰ ਖੁੱਲਿਆ ਸੀਗਾ ਅੱਬਾ ਸੱਤ ਵਧਾ ਅੱਬਾ ਸੱਤ ਵਧਾਏ ਮਾਂ ਫਰਮਾਂਦਾ ਆਲੀਆ ਬੱਚਾ ਮੇਰੇ ਕਰੀਬਾ ਮੇਰੀ ਸੈਣ ਕੋਲ ਆਈਏ ਬੁਰਕੇ ਦਾ ਲੜਨਾ ਪਿਆ ਬਾਲ ਦੇ ਹੱਥ ਦਿੱਤੇ ਰਾਜੂ ਮੈਂ ਮੇਰੀ ਮਾਂ ਰੋ ਗਿਆ ਦਇਆ ਦਾਸ ਤੇਰੀਆਂ ਧੀਆਂ ਦੇ ਬੁਰਕੇ ਦੀ ਬਾਰਤ ਸੁਲਤਾਨ ਸੱਜਾ ਆਦਾ ਬਾਬਾ ਮੈਂ ਕੋਲ ਕਲਾ ਸੈਦਾ ਦਾ ਹੱਥ ਵਧਾ ਸੱਜਾ ਹੱਥ ਵਧਾਇਆ ਇਮਾਮ ਨੇ ਆਲੀ ਹਸੈਨ ਦਾ ਹੱਥ ਸੱਜਾ ਤੇ ਹੱਥ ਦਿੱਤਾ ਰੋ ਗਿਆ ਦਾ ਸੱਜਾ ਦੋ ਫੁੱਫੀਆਂ ਦੀ ਪਾਰਾ ਦੋਈ ਸੈਦ ਰੋ ਗਿਆ ਦਾ ਫੁੱਫੀਆਂ ਦੀ ਪਾਰਾ ਜੋ ਮੈਨੂੰ ਦੇਣਾ ਮੇਰੀ ਭਾਰਤ ਕੈਨੂੰ ਦੇਣਾ ਅਲੀ ਰੋ ਗਿਆ ਦਾ ਸੱਜਾ ਰਾਜਰੋਣੀਆਂ ਆ
ਨਾ ਕਰੋ।